अकाल जवर शतर तख दे मालक धन धन सतगुरु श्री गुरु ग्रंथ साहिब महाराज जी दे परम पवित्र सत संगत हजूरी दे अंदर श्री गुरु तेग बहादुर साहिब महाराज जी दे महान पावन पवित्र बंदगी स्थान गुरुद्वारा श्री भोरा साहिब पातशाही नौवीं विखे अमृत वेले दे समय तो ही सजे हुए दीवाना हाजरियां भर के दर्शन दीदारे करके लाहा प्राप्त कर रहे गुरु प्यारे खालसा साध संगत जी गरीब नवाज सतगुरां ने तरस करके साढ़े उत्ते साडा जीवन सुधारन दा जीवन सफला बनाउन दा समा महाराज जी ने सानू सत संगत की हाजरी दे रूप में बख्शिया है। आओ सतगुरु महाराज दे अस्थाना दी जिथे यात्रा कर रहे हो आप साहबां दे अस्थाना ते सेवावां दे राही हाजरियां भर रहे हो सुरत नूं शब्द नाल जोड़दियां होइआं शरीर करके सेवा दी हाजरी भरदियां लड़ीवार गुरबाणी जो नित दा उपदेश महाराज सानू सहज पाठ दे रूप दे विच बख्शिश कर रहे हन सरवण करन हिते एकाग्रता बख्शो रसना करो पवित्र आखो सतनाम श्री वाहे गुरु साहिब जी सतनाम श्री वाहे गुरु साहिब जी सतनाम श्री वाहेगुरु साहिब जी नाज महला तीजा हर अभि मिले सेव कराई धन धन श्री गुरु ग्रंथ साहिब महाराज दे पवित्र अंग 126 तो ये उपदेश अज का प्रारंभ हुंदा है। 127 अंग ते जाके 8 पदियां वाली इस बाणी की संपूर्णता हुंदी है। 8-8 पदियां वाले शब्द तीसरे पातशाह दे आपां सरवण कर रहे हां। ये गुरु अमरदास महाराज जी का 28वां शब्द है अते कुल 29वां 8 पदियां वाला शब्द माझ राग विच जो अज आपां सरवण कर रहे हां। धन गुरु अमरदास साहिब जी बख्शिश करदे ने माझ महला तीजा माझ दूसरा राग है गुरु ग्रंथ साहिब जी दे अंदर अते महला अरबी दे विच पातशाह नूं कहिंदे ने संस्कृत विच महले दा अर्थ बदल के सरूप बन जांदा पातशाह दे हिसाब दे नाल अर्थ भावें दा बदल जांदा है पर भाव उही है गुरु नानक देव महाराज जी दी जोत भी सतगुरु नानक देव महाराज जी दी जोत दे तीसरे सरूप गुरु महाराज की गुरगद्दी के तखत के उत्ते विराजमान तीसरे पातशाह धन धन श्री गुरु अमरदास महाराज जी परम पवित्र उपदेश बख्शिश करते हैं। हर हर आपे मेले सेव कराए कि हरी अकाल पुरख वाहेगुरु कहते भी आप ही गुरां दे नाल मिलता है परमेश्वर जो है ना ऐसा समर्थ है भी करदा करवाउंदा सब कुछ आप ही है पर यह है भी निजम बनाया उन्हें मर्यादा बनाई है भी अपने नाल मेल मिलाप करवाउणा तां उन्हें आप ही हुंदा पर करवाउणा गुरु दे राही है ये परमेश्वर की मर्यादा है। तो धन गुरु अमरदास साहिब जी कहिंदे भाई हरी वाहिगुरु आप ही अपने नाल मिलदा है अपने नाल मिलण तों पहलां गुरां दे नाल मिलदा है ते जिन्हां नूं गुरां दे नाल मिलदा है फिर आप ही उन्हां दे कोलों वाहिगुरु सेव कराए सेवा कराउंदा सेवा तां अंदर बैठे ही करा रहा घरे बैठियां फुरना आया चलो अज गुरु घर चलते हैं अंदरों ही प्रेरणा देती गुरु दे नाल मिलाता संगत करिए
ਸਤ ਸੰਗਤ ਨਾਲ ਮਿਲਾਤਾ। ਜਦੋਂ ਗੁਰੂ ਦੇ ਦਰ ਦਾ ਮੇਲ ਮਿਲਾਪ ਹੋਇਆ, ਇਹ ਸੁਭਾਵਿਕ ਹੀ ਹੈ, ਕਈ ਵਾਰ ਹਰ ਇੱਕ ਦੇ ਜੀਵਨ ਦਾ ਇਹ ਅਨੁਭਵ ਹੋਵੇਗਾ। ਲੰਗਰ 'ਚੋਂ ਪ੍ਰਸ਼ਾਦਾ ਛਕਣ ਚਲੇ ਗਏ ਜਾਂ ਭਾਂਡੇ ਮਾਂਜਣ ਵਾਸਤੇ ਚਲੇ ਗਏ, ਪ੍ਰਸ਼ਾਦਾ ਛਕ ਕੇ ਅੰਦਰੋਂ ਹੀ ਖਿਆਲ ਆ ਗਿਆ, ਕਹਿੰਦੇ ਵੀ ਆਹ ਪ੍ਰਸ਼ਾਦਾ ਜਿਵੇਂ ਵਰਤਾ ਰਹੇ ਆ, ਮੈਂ ਵੀ ਕੁਝ ਸਮਾਂ ਸੇਵਾ ਨਾ ਕਰਨਾ, ਮੈਂ ਬਰਤਨ ਮਾਂਜਾਂ ਵੀ। ਇਹ ਵੇਖੋ ਹੋਰ ਵੀ ਤਾਂ ਸਿੱਖ ਬਰਤਨ ਮਾਂਜ ਰਹੇ ਆ, ਐਵੇਂ ਅੰਦਰੋਂ ਬੈਠਾ ਹੀ ਸੇਵਾ ਦੀ ਪ੍ਰੇਰਣਾ ਪਰਮੇਸ਼ੁਰ ਦੇਈ ਜਾਂਦਾ। ਸੇਵਾ ਕਰ ਲਈਏ, ਘੜੀ ਬੈਠ ਕੇ ਗੁਰਬਾਣੀ ਪੜ੍ਹ ਲਈਏ, ਕੁਝ ਸਮਾਂ ਬੈਠ ਕਰਕੇ ਸਿਮਰਨ ਕਰ ਲਈਏ, ਸੰਗਤ ਦੇ ਜੋੜੀ ਝਾੜ ਲਈਏ। ਅੱਜ ਕੋਈ ਨਾ ਕੋਈ ਫੁਰਨਾ ਅੰਦਰੋਂ ਜਦੋਂ ਫੁਰਦਾ ਹੈ ਨਾ, ਇਹ ਆਪ ਬੈਠਾ ਹੀ ਖਿਆਲ ਪ੍ਰਗਟ ਕਰ ਰਿਹਾ ਮਹਾਰਾਜ। ਤਾਂ ਕਰਕੇ ਤੀਸਰੇ ਪਾਤਸ਼ਾਹ ਨੇ ਇੱਥੇ ਵਚਨ ਕੀਤਾ ਵੀ ਭਾਈ ਕੋਈ ਸੇਵਾ ਕਰਦਾ, ਕੋਈ ਸੰਗਤ ਚਾਹੁੰਦਾ, ਮਤਾ ਮਾਨ ਕਰੇ, ਹਰੀ ਵਾਹਿਗੁਰੂ ਆਪ ਹੀ ਗੁਰਾਂ ਦੇ ਨਾਲ ਮਿਲਾਉਂਦਾ ਹੈ, ਗੁਰਾਂ ਦੀ ਸੰਗਤ ਦਾ ਮੇਲ ਮਿਲਾਪ ਉਹ ਵੀ ਪਰਮੇਸ਼ਰ ਆਪ ਕਰਦਾ, ਅਤੇ ਸੇਵਾ ਵੀ ਗੁਰਾਂ ਦੀ ਜਾਂ ਗੁਰਾਂ ਦੇ ਰਾਹੀਂ ਸਤ ਸੰਗਤ ਦੀ ਸੇਵਾ, ਇਹ ਵੀ ਅੰਦਰੋਂ ਫੁਰਨਾ ਦੇ ਕੇ ਅੰਦਰੋਂ ਬਖਸ਼ਿਸ਼ ਕਰਕੇ ਆਪ ਹੀ ਮਾਲਕ ਕਰਾਉਂਦਾ ਹੈ। ਗੁਰ ਕੈ ਸਬਦ ਪਾਉ ਦੂਜਾ ਜਾਈ। ਫਿਰ ਗੁਰੂ ਮਹਾਰਾਜ ਦੀ ਸੰਗਤ ਵਿੱਚ ਜਿਹੜਾ ਆਉਂਦਾ ਹੈ, ਸੇਵਾ ਕਰਦਾ, ਉਹ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ, ਕਿਉਂਕਿ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਦਿਆਂ ਹੀ ਜਿਹੜਾ ਅੰਦਰ ਦਵੈਜਗੀ ਵਾਲਾ ਭਾਵ ਹੈ ਨਾ, ਦੂਜਾ ਭਾਉ, ਇਹ ਗੁਰ ਉਪਦੇਸ਼ ਦੁਆਰਾ ਹੀ ਦੂਰ ਹੁੰਦਾ ਹੈ। ਦੂਜਾ ਭਾਉ ਮਾਇਆ ਦੇ ਝਗੜੇ ਕਲੇਸ਼, ਮਾਇਆ ਕਰਕੇ ਜਿਹੜਾ ਆਪਸੀ ਖਹਿਬਾਜ਼ੀ, ਮਾਇਆ ਦੇ ਪ੍ਰਭਾਵ ਦੇ ਹੇਠ ਜਿਹੜੇ ਕਰਮ ਕਰਨੇ, ਉਹ ਦੂਜਾ ਭਾਵ ਕਹਾਉਂਦੇ ਨੇ। ਇਹ ਮਾਇਆ ਸਾਧ ਸੰਗਤ ਕੈਸੀ ਹੈ ਵੀ ਜਿਵੇਂ ਦੋ ਭਰਾ ਹੀ ਨੇ, ਜਦੋਂ ਕੋਈ ਪੈਸਾ ਨਹੀਂ ਹੈ, ਮਸਾਂ ਗੁਜ਼ਾਰਾ ਚੱਲਦਾ, ਇਹ ਆਪਸ ਵਿੱਚ ਬੜਾ ਪ੍ਰੇਮ ਹੈ, ਮਿਲ ਮਿਲ ਰਹਿੰਦੇ, ਇਕੱਠੇ ਬਹਿੰਦੇ, ਖਾਂਦੇ ਜਾਂਦੇ, ਸਹਿਜੇ ਸਹਿਜੇ ਮਾਇਆ ਆ ਗਈ, ਹੋਰ ਮਾਇਆ ਆ ਗਈ, ਫਿਰ ਉਹਨਾਂ ਦੇ ਆਪਸ ਵਿੱਚ ਮਾਇਆ ਨੂੰ ਵੰਡਣ ਨੂੰ ਲੈ ਕੇ ਵੀ ਮੇਰੀ ਇੰਨੀ ਬਣਦੀ, ਉਹ ਕਹਿੰਦਾ ਮੇਰਾ ਇੰਨਾ ਬਣਦਾ, ਆਪਸ ਵਿੱਚ ਝਗੜਾ ਹੋ ਗਿਆ, ਤੂੰ ਮੈਂ ਅੱਡ ਹੋ ਗਏ, ਇੱਥੋਂ ਤੀਕਰ ਫਿਰ ਇੱਕ ਦੂਸਰੇ ਨੂੰ ਵੇਖਣਾ ਨਹੀਂ ਮੰਗਦੇ, ਵਿਹੋ ਵਾਂਗੂ ਵਿਖਾਈ ਦਿੰਦੇ ਨੇ ਇੱਕ ਦੂਸਰੇ ਨੂੰ। ਇਹ ਮਾਇਆ ਹੈ ਵੀ ਜਿਹੜਾ ਆਪਸ ਵਿੱਚ ਪਿਆਰ ਨਾਲ ਇੱਕ ਸਾਂ ਬਹਿੰਦਾ ਹੋਵੇ, ਜਦੋਂ ਮਾਇਆ ਉੱਥੇ ਆ ਕੇ ਪ੍ਰਾਪਤ ਹੋ ਜਾਂਦੀ, ਫਿਰ ਉਹ ਫਰਕ ਪਾ ਦਿੰਦੀ ਉਹਨਾਂ ਦੇ ਵਿੱਚ। ਅਤੇ ਇਹ ਮਾਇਆ ਦੇ ਪਿੱਛੇ ਲੱਗਾ ਬੰਦਾ ਦਵੈਜਗੀ ਕਰਦਾ ਹੈ, ਪਰਮੇਸ਼ਰ ਨੂੰ ਭੁਲਾ ਦਿੰਦਾ, ਇਹਦੇ ਵਿੱਚ ਦੁੱਖ ਹੀ ਦੁੱਖ ਨੇ, ਮੁਸੀਬਤਾਂ ਹੀ ਮੁਸੀਬਤਾਂ ਹਨ। ਤਾਂ ਕਰਕੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਵੀ ਇਹ ਜੋ ਮਾਇਆ ਜਾਂ ਦੁਐਤ ਭਾਵ ਦੀਆਂ ਲੜਾਈਆਂ ਹਨ, ਇਹ ਤਾਂ ਜਾਂਦੀਆਂ ਨੇ ਜੇ ਗੁਰਾਂ ਦਾ ਬਚਨ ਮੰਨੀਏ। ਅਤੇ ਗੁਰ ਕੈ ਸ਼ਬਦ, ਆਪ ਹੀ ਗੁਰਾਂ ਦਾ ਸ਼ਬਦ ਉਪਦੇਸ਼ ਕਮਾਈ ਕਰਵਾ ਕੇ ਮਹਾਰਾਜ ਸਾਹਿਬ ਇਹ ਦੁਐਤ ਭਾਵ ਨੂੰ ਅੰਦਰੋਂ ਦੂਰ ਕਰ ਦਿੰਦੇ ਹਨ। ਕਿਉਂਕਿ ਜਿੰਨੇ ਵੀ ਆਪਾਂ ਗੁਰੂ ਘਰ ਆਉਂਦੇ ਹਾਂ, ਇਹਨਾਂ ਸਾਡਿਆਂ ਵਿੱਚੋਂ ਕਈ ਐਸੇ ਹੁੰਦੇ ਨੇ ਜਦੋਂ ਕਿਤੇ ਗੁਰੂ ਘਰ ਕਥਾ ਕੀਰਤਨ ਹੋਵੇ, ਉਹ ਕਹਿੰਦੇ ਵੀ ਅਸੀਂ ਆਹ ਗੱਲ ਹੀ ਪਹਿਲੀ ਵਾਰ ਸੁਣੀ ਹੈ, ਕਿਉਂਕਿ ਉਹਨਾਂ ਨੇ ਸੁਣਿਆ ਨਹੀਂ ਹੁੰਦਾ ਨਾ ਪਹਿਲਾਂ, ਕੁਝ ਉਮਰ ਬਥੇਰੀ ਹੋ ਗਈ ਹੈ, ਪਰ ਸੰਗਤ 'ਚ ਬੈਠੇ ਨਹੀਂ ਹੁੰਦੇ ਕਦੀ। ਕਈ ਤਾਂ ਗੁਰਸਿੱਖ ਰੋਜ਼ ਆਉਂਦੇ ਆ, ਪਰ ਕਈ ਐਸੇ ਨੇ ਜਿਹੜੇ ਕਦੀ ਕਤਾਈ ਬੈਠਦੇ ਹਨ, ਉਹ ਫਿਰ ਕਹਿੰਦੇ ਵੀ ਆਹ ਸਾਨੂੰ ਨਹੀਂ ਸੀ ਪਤਾ। ਪਤਾ ਤਾਂ ਨਹੀਂ ਲੱਗਾ ਵੀ ਨਾ ਕਦੀ ਕੋਈ ਆਪ ਪੜ੍ਹਨ ਦਾ ਯਤਨ ਕੀਤਾ, ਨਾ ਪਹਿਲਾਂ ਸੁਣਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਪੜ੍ਹੇ ਨਹੀਂ ਪੂਰੇ, ਸੁਣੇ ਨਹੀਂ, ਉਹ ਤਾਂ ਗੱਲ ਨਵੀਂ ਲੱਗਦੀ ਹੈ। ਮਹਾਰਾਜ ਤਾਂ ਕਦੋਂ ਦਾ ਹੋਕਾ ਦੇ ਰਹੇ ਨੇ ਸਾਡੀ ਕਲਿਆਣ ਦੇ ਲਈ। ਫਿਰ ਗੁਰੂ ਸਾਹਿਬ ਦਾ ਜਦੋਂ ਉਪਦੇਸ਼ ਮਨ ਵਿੱਚ ਵੱਸਦਾ, ਇਹ ਜਿਹੜਾ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ, ਕਮਾਈ ਕਰਨੀ ਕੀ ਹੁੰਦੀ ਹੈ, ਸ਼ਬਦ ਦੀ ਕਮਾਈ ਕਰਨੀ ਇਹੀ ਹੈ ਵੀ ਗੁਰੂ ਦੇ ਕਹੇ ਅਨੁਸਾਰ ਜੀਵਨ ਜਿਉਣਾ। ਮਹਾਰਾਜ ਸਾਹਿਬ ਜੀ ਨੇ ਜਿਵੇਂ ਕਿਹਾ ਉਸੇ ਤਰ੍ਹਾਂ ਹੀ ਆਪਣਾ ਜੀਵਨ ਬਣਾ ਲੈਣਾ, ਗੁਰੂ ਦੇ ਕਹੇ ਲੱਗਣਾ, ਗੁਰਾਂ ਦੇ ਆਖੇ ਲੱਗਣਾ। ਸੋ ਇਸ ਤਰ੍ਹਾਂ ਤੀਸਰੇ ਪਾਤਸ਼ਾਹ ਕਹਿੰਦੇ ਵੀ ਗੁਰੂ ਦੀ ਸੰਗਤ ਕਰਦਿਆਂ, ਗੁਰੂ ਦੇ ਸ਼ਬਦ ਨੂੰ ਕਮਾਉਂਦਿਆਂ, ਦਵੈਤ ਭਾਵ ਜੋ ਹੈ ਮਾਇਆ ਦਾ ਮੋਹ, ਇਹ ਅੰਦਰੋਂ ਚਲਿਆ ਜਾਂਦਾ ਹੈ। ਹਰ ਨਿਰਮਲ ਸਦਾ ਗੁਣ ਦਾਤਾ, ਹਰੀ ਪਰਮੇਸ਼ਰ ਨਿਰਮਲ ਹੈ,
शुद्ध स्वरूप है। तो वाहेगुरु गुणा का दाता है, सदा ही गुणी बख्शता है, गुणी वंडदा है। हरि परमेश्वर निर्मल कैसा है भी जिवें माया जिहड़ी है ना, ये असत जड़ दुख रूप, ये माया दे अंदर मैल है। तो माया की इस मैल तो रहत शुद्ध स्वरूप है परमेश्वर, उहदे विच किसी तरह की कोई मैल नहीं है। तो हरि वाहेगुरु हर निर्मल, हरि निर्मल उज्जल स्वरूप है, सदा गुण दाता, तो सदा ही गुणा का दाता है। दाता वह होंदा भी जिहड़ा गुण वंडी जा रहा है, बख्शिशां करी जा रहा है, सत संतोख ज्ञान आदि गुणा का दाता है महाराज। तो परमेश्वर के जिहड़े गुण ने जिन्हां दे अंदर साध संगत जी वस जाते, वह निहाल हो जाते हैं परमेश्वर वालों बख्शे हुए जिन्हां दे अंदर गुण होण। हर गुण में आप समावणिया, निहाल क्यों होंदे ने, क्योंकि जो हरि परमेश्वर है वह सत संतोख ज्ञान आदि गुणा दे विच आप समावणिया, आप समाया होया। जिहड़े रब्बी गुण ने, शुभ गुण ने, शुभ गुणा च हरि आप वसदा है। कई रंग सारे गुण नहीं होंदे किसी बंदे च, एक दो गुण ही होंदे ने, पर उहदी भी वड्याई करदे हैं। कोई संतोखी है, कह दिंदे भी बड़ा ही संतोखी है, कदी भी कहिंदे भी इहने भुख नहीं विखाई, इन्नी गल तो तारीफ करदे है भी बड़ा संतोखी है। फिर कहिंदे भी बड़ा ही दयावान है, भी किसी का दुख वेख के सहार ही नहीं सकता, तरस कर लैंदा उस वेले, दया करता है। जां किसी दे विच होर निम्रता आदक गुण होवे, कहिंदे बड़ी निम्रता है, बहुत ही निर्माण दे विच रहिंदा, कोई जिन्नी मर्जी होमे विखाई जावे बस निर्माण विच, निरमाई निरमाई दे विच रहिंदा है, निम्रताई विच रहिंदा है। इवें एक ही गुण जी दे विच होवे, उहदी ही संसार विच वड़ियाई हुंदी है। जदों मालक गुणा दा दाता है जिहदे कोल सारे ही गुण आ जाण, फिर वह तो हरि का रूप ही बन गया ना, क्योंकि गुणा के वाहगुरु आप समाया है, गुणा के परमेश्वर आप वसदा। जिहड़े रब के गुण ने उन्हां रब्बी गुणा च रब जी आप निवास करते हैं, तो जिहदे अंदर रब्बी गुण आ गए मानो भी परमेश्वर ही आके वस गया। सो इस तरह वह ऐसा मालक हरि वाहगुरु है भी वह गुणा के समाया होया है। जां दूजे भाव कहिंदे ने भी हर गुण मह आप समावणे, हरि परमेश्वर की करदा भी अपने गुणा दे विच आप ही समाई करा दिंदा है जीवां दी, अपने गुण बख्श के अपने विच ही मेल लैंदा है। हवारी जीओ वारी साहिब जी कहिंदे भी असीं शरीर करके उत्तों सदके आ, मन करके उस तो कुर्बान जाते हाँ। कुर्बान जाते ने महाराज, कहिंदे जो सच निश्चय करके सच्चे वाहेगुरु नूं अपने हिरदे दे विच वसाउण वाले बने ने। होर जो पहला कुछ वसदा सी सहजे सहजे उन्हां नूं बाहर कढता, हरि परमेश्वर वाहेगुरु दे नाम नूं अंदर वसा लिया, उस वाहेगुरु नूं अंदर साखियात कर लिया, सहजे सहजे काम वसदा सी उहनूं लांभे करता, क्रोध नूं लांभे करता, हंकार मोह ये ज्यों ज्यों औगण लांभे आउंदे गए, गुणा का मालक हरि फिर परमेश्वर च वस गया। वाहिगुरु हरि परमेश्वर जो सारिआं दा मालक है हिरदे दे विच वस गया। ते तीसरे पातशाह कहिंदे जिन्हां ने अपने हिरदे दे विच सच निश्चय करके वाहिगुरु नूं वसा लिया है ना, उन्हां गुरसिखां तों असीं कुरबान है, धन हन ओह, संसार विच आया उन्हां दा धनता दे योग है जो रब नूं हिरदे च वसाउंदे ने। सच नाम सदा है निर्मल, फिर वाहेगुरु दा नाम सच्चा है, ओह सदीव काल रहण वाला है, ते निर्मल है, निर्मल हर तरह की मैल तो रहत उज्जल पवित्र है नाम, ते जिहड़े नाम नूं जपदे ने ओह भी पवित्र हो जांदे ने। वेखो वाहेगुरु दा नाम भी पवित्र है, ते नाम नूं जपण वाले भी पवित्र जीवन दे सहत हो जांदे ने, ते नाम सच्चा है, ते नाम नूं जपण वाले भी सदा लई सच्चाई दे मार्ग ते चलदे सच स्वरूप ही हो जांदे हन। सच्चा नाम, सच्चे वाहेगुरु दा नाम
सदा है निर्मल सदीव काल। सदा तो भाव है भी ये कई तरह होंगे ना भी आप कोई वस्त्र धोइए जो धोने उदों तो कुछ समय लिए निर्मल हो गया पर बाद दे विच फिर मैला हो जाता है। पर वाहेगुरु का जिहड़ा नाम है वह सदा ही निर्मल है, वह मैला होंदा ही नहीं, दिलों की मैल लाउंदा रहिंदा। जिवें जिहड़े सत संगत भांडे मांजदे ने ते कई लै करके जे रेता ना मांजदे ने जिवें सरबलोदे आ तां इक बोरा जिहा लै लैंदे आ, जां जिवें अज कल घरां दे विच इक रूं जिहा आउंदा उहदे नाल बर्तनां नूं साफ करदे, वह करद्या करद्या बर्तन तो साफ होंगे ने पर वो आप गंदा हो जाता, आप मैला हो जाता है। पर परमेशर जिहड़ा है ना उहदा नाम नहीं ऐसा, उहदा नाम सार संगत रहिंदा उजली है पवित्र ही है, तो जिहड़ा नाम नूं जपदा है वह भी निर्मल पवित्र हो जाता, उहदी मैल धोती जाती है, तो वाहिगुरू का नाम फिर भी शुद्ध ही रहिंदा है सदा। गुरु सबदी मन वसामणिया, गुरु के शब्द द्वारा शब्द की कमाई करते हैं, गुरु का वचन मानते हैं, जेडे गुरु के शब्द न कमाते हैं उन्होंने मन के वाहेगुरु जी अपने नाम को वसा देंगे ने, वो अपने नाम मन में वसाते ने अपने मन च वाहेगुरु का नाम, तो होर भी मन में नाम को वसावने वसाने वाले बन जाते हैं। तो पर यह ढंग गुरु शब्द ही है, गुरु महाराज की बाणी पढ़ते हैं उपदेश नूं कमांदे हैं होया ही वाहेगुरु का नाम वाहेगुरु मन विच वसाउंदा है, विश्राम दे के तीसरे पातशाह बख्शिश करदे ने। आपी गुरदाता कर्म विधाता, वाहेगुरु आप ही गुरु रूप हो करके सब दाता दे देण वाला दाता है, नाम ज्ञान ब्रह्म ज्ञान सत संतोख नाम दियां दातां, ये सब दातां बख्शिशां दे देण वाला दाता वाहिगुरु आप ही गुरु रूप हो के दाता दिंदा है। कर्म विधाता ते आप ही ईश्वर रूप हो करके सब जीवां दे कीते हुए चंगे मंदे कर्मां दे अनुसार फल प्रदाता है, जिहो जिहा कोई बीज बीजदा उहो जिहा नूं फल खवाउण वाला भी वाहिगुरु आप ही है, दाता भी आप बख्शदा ते फल भी आप ही दिंदा है जीवां दी करनी करतूत दा। सेवक सेवह गुरमुख हर जत, जिहड़े सेवक बन के उहनूं सेवे सेवदे हन गुरां दी सेवा करदे ने सेवक, जिहड़े सेवक वाहिगुरु दा सिमरन करदे हन गुरमुख हर जत, उन्हां गुरमुखां ने गुरां दे राही हरी परमेश्वर नूं ही नाम दा दाता ते कर्मां अनुसार फल देण वाला जाण लिया है, वाहिगुरु नूं जाता जाणिया भाव साहिब विच वाहिगुरु वस रिहा, इस गल नूं समझ लिया पछाण लिया है। अमृत नाम सदा जन सोह है, ते साध संगत जी परमेश्वर दा जो नाम है ना वो अमृत है, वार वार महाराज सानू दृढ़ता कराउण दे लई दसदे ने भी दृढ़ हो जे ऐण पक दे साडे अंदर भी परमेश्वर दा नाम अमृत है भाई, ते अमृत नाम ऐसा है सदा जन सोह है, जिहड़े अमृत नाम नूं जपदे ने उह जन सदा ही शोभा पाउंदे ने, वाहिगुरु दा नाम आप शोभा दे सहत है उज्जल, जिहड़े नाम नूं जपदे ने उह भी शोभा पाउण लग पैंदे हन। जिवें साध संगत जी हेठां नूं जाणा होवे टोए च डिगणा होवे जे थले कोई निवाण है तां निवाण नूं जाणा पैंदा, ते जे उपर नूं जाणा है तां फिर पौड़ी तों चढ़ के जाणा पैंदा है, उच्चे होणा पैंदा उच्चे नूं मिलणा। एवें ही परमेशर दा जिहड़ा नाम है उह नाम जपण वाले जिहड़े ने जिवें परमेशर आप शोभा दा मालक है, नाम जपण वाले भी शोभा पाउंदे हन। जिवें माया जिहड़ी है आप नीवी है उह माया वल जाण नूं भी नीवें होना पैंदा, डिगणा पैंदा है किरदार तों हर एक चीज़ तों डिग पैंदे लोग माया दे लई। माया इदां है भी जिवें मानो डूंघा टोआ है, डूंघे टोए च जाण लई जिवें डिगणा पैंदा इवें माया पिछे लगण लई सब कुछ छड्डणा पैंदा, नेक जीवन गुण सब कुछ त्याग के चंगे दे अहुदे लैणे हन,
जे दुनिया में वाह वाह करवानी कुछ दिन झूठी सच्ची ते माया दे पिछे फिर टोए च डिगना की है। जिदा माया नीवी है उदा का ही कहते आप नीच बन जाता है बंदा फिर माया को पहुँचता। तो दूजे पास जिमें परमेश्वर उच्चा है शोभा दे सहत है उन्हों मिलन वास्ते फिर नाम जपया शोभा प्राप्त होंगी वो बराबर ही पहुँच जाइएगा। जिमें पौड़ी ला के उच्चा चढ़ीदा ना नाम पौड़ी हुई है। धन गुरु अमरदास साहब कहते वाहेगुरु का नाम अमृत है पवित्र है जेड़े नाम नू जपते ने वह वाहेगुरु के वाग ही शोभा पाते ने फिर परमेश्वर के नाल मिल के सदा ही वड़ियाइया पाते हैं। गुरमत हर रस पावन पर यह रस नाम का आंदा किवें कहिंदे गुरु की सिक्ख्या के उत्ते चलिया जेडे गुरां की सिक्ख्या मानते गुर सिक्ख्या से चलते ने हरी दे नाम का रस रस स्वाद नू भी कहिंदे ने रस आनंद नू भी भी वाहगुरु के नाम का जो आत्मक आनंद है जो मुक्ति रूपी स्वाद है गुरु की सिक्ख्या से चल के ही प्राप्त होंदा है। इस गुफा में है एक थान सुहाया इस तो भाव इशारा करते हैं कि आ जो शरीर रूपी गुफा है गुफा नू कहिंदे ने जिहड़ी लुकवी थां होवे ते जो शरीर के अंदर नू इशारा है ना भी ये शरीर दे अंदर गुफा ही है शरीर ते शरीर रूपी गुफा दे मह विच एक थान सुहाया एक कहिंदे पी अंतशकरण रूपी स्वरूप रूपी जां दसम द्वार रूपी अस्थान बहुत ही शोभनीक हो रहा है जिसे प्रकाश ही प्रकाश है जिससे वाहेगुरु का निवास आप है। ये शरीर रूपी गुफा दे अंदर भाव के सब शरीर वो शोभनीक अस्थान है अंदर वो थान बड़ा सोहना फब रहा है जिथे मालक का वासा है। पूरे गोरे होमे परम चुकाया होमे होण करके परम होण करके वो जो शोभनीक अस्थान है वो साथ संगत जी दर्शन नहीं होंगे पर जिहड़े गुरु की शरण आए ने पूर्ण गुरु नानक देव महाराज ने उन्हां दा होमे जो देह दी होमे हंगता है जो मेर देर है जिहड़ा भरम पिया होया सी वो चुकाया वो दूर कर दिता है जिन्हां दा जिन्हां दे अंदरों पूर्ण सतगुरां ने होमे मेट दित्ती है भरम दे पर्दे लांभे कर दिते हन उस अस्थान शोभनीक दे वो दर्शन कर लैंदे ने। किड्डा भरम हुंदा है बंदे नूं कहिंदा मेरे तो बगैर तो काम ही नहीं चल सकता हर एक बंदा भरम पाली बैठा वो जदों चढ़ाई करके गांह तुर जे वो मगरों काम होर वध जांदा कहिंदे भी ये काम होर वध गया ये भरम ही हुंदा कहिंदा मेरे तो बिना टब्बर नहीं पाल सकता मेरे तो बिना आ काम नहीं चल सकते मैं ना हुंदा तां फिर तुहाडे को कुछ नहीं सी आउणा इहो जिहा भरम पाली बैठे असीं। ये भरम तो फिर होमें की है हंगता तो ममता जो देह का अभिमान तो पदार्था की मेर ये किसी पासे नहीं लगन देंगे जिन्ना चर मैं करता है ना बंदा आ मेरा आ तेरा मेर तेर गलती तेरी सही मैं ये मैं तू जी चलती रही है कहना तू गलत मैं ठीक है मैं सही हाँ मैं सियाणा तू बेवकूफ कहिंदा तैनू समझ ही कोई नहीं इवें मैं मेरी मेर तेर ते भरम ये जिन्हां दे अंदरों गुरु साहब ने दूर कर दिता है ये चीज़ां जिन्हां दे अंदरों महाराज ने नष्ट कर दित्तियां अंदरों ने इस तो नबूत करता होमे नू भरम नू खत्म कर दिता है। आन दिन नाम सलाहन रंग रती ओ की करदे फिर रात दिन लगातार एक रस आन दिन नाम सलाहन रंग राते जिहड़े रंग रते ने जिहड़े वाहिगुरु दे प्रेम विच रंगे होए ने सदा ही नाम द्वारा परमेश्वर की सलाघा करते हैं वाहेगुरु दियां सिफतां करते ने। गुर कृपा ती पावन गुरां दी कृपा दे नाल जो इस शरीर दे विच गुफा रूपी इस शरीर गुफा सोहना थां है ना स्वरूप रूपी जां अंतशकर रूपी जां दसम द्वार रूपी जिथे वाहेगुरु का प्रकाश है
ਉਹ ਫਿਰ ਗੁਰਾਂ ਦੀ ਕਿਰਪਾ ਨਾਲ ਪਾਵਣਿਆਂ ਪ੍ਰਾਪਤ ਕਰ ਲੈਂਦੇ ਹਨ। ਪ੍ਰਾਪਤ ਉਹਨਾਂ ਨੂੰ ਹੋਇਆ ਜਿਨ੍ਹਾਂ ਦੇ ਅੰਦਰੋਂ ਹਉਮੈ ਦੇ ਭਰਮ ਗੁਰਾਂ ਨੇ ਦੂਰ ਕਰਤਾ ਤੇ ਜਿਹੜੇ ਸਦਾ ਨਾਮ ਜਪਦੇ ਰਹਿੰਦੇ ਪ੍ਰੇਮ ਰੰਗ ਵਿੱਚ ਰੰਗੇ ਉਹਨਾਂ ਨੂੰ ਉਹ ਅੰਦਰੋਂ ਥਾਂ ਪ੍ਰਾਪਤ ਹੋ ਜਾਂਦੀ ਹੈ। ਸਰੀਰ ਦੇ ਵਿੱਚ ਹੀ ਉਹ ਟਿਕਾਣਾ ਸੋਭਨੀਕ ਹੋ ਰਿਹਾ ਹੈ ਜਿੱਥੇ ਵਾਹਿਗੁਰੂ ਦਾ ਮਹੱਲ ਹੈ, ਵਾਹਿਗੁਰੂ ਦਾ ਨਿਵਾਸ ਹੈ, ਜਿਨ੍ਹਾਂ ਦੇ ਗੁਰੂ ਸਾਹਿਬ ਜੀ ਪ੍ਰਸੰਨ ਹੋਏ ਨਾਮ ਜਪਾਇਆ ਉਹਨਾਂ ਨੇ ਆਤਮਕ ਆਨੰਦ ਨੂੰ ਉਸ ਥਾਂ ਨੂੰ ਪ੍ਰਾਪਤ ਕਰ ਲਿਆ ਏ। ਗੁਰ ਕੈ ਸ਼ਬਦ ਇਹੋ ਗੁਹਾ ਵਿਚਾਰੀ। ਮਹਾਰਾਜ ਕਹਿੰਦੇ ਵੀ ਗੁਰਾਂ ਦੇ ਸ਼ਬਦ ਦੁਆਰਾ ਜਿਨ੍ਹਾਂ ਨੇ ਇਸ ਸਰੀਰ ਰੂਪੀ ਗੁਫਾ ਦੀ ਵਿਚਾਰ ਕੀਤੀ ਹੈ, ਜਿਨ੍ਹਾਂ ਨੇ ਇਸ ਗੱਲ ਨੂੰ ਧਿਆਨ ਵਿੱਚ ਲਿਆ ਕੇ ਵੀ ਜੇ ਪਰਮੇਸ਼ੁਰ ਅਕਾਲ ਪੁਰਖ ਅੰਦਰ ਵੱਸਦਾ ਹੈ ਤਾਂ ਉਹ ਪਰਮੇਸ਼ੁਰ ਨੂੰ ਪ੍ਰਾਪਤ ਕਿਵੇਂ ਕਰਨਾ ਹੈ, ਜਿਨ੍ਹਾਂ ਨੇ ਆਪਣੀ ਸਰੀਰ ਰੂਪੀ ਗੁਫਾ 'ਚ ਇਹ ਵਿਚਾਰ ਕੀਤੀ ਹੈ ਵੀ ਇਹਦੇ ਵਿੱਚ ਹੀ ਸਤ ਸੰਤੋਖ ਦਇਆ ਧਰਮ ਆਦਿ ਗੁਣ ਵੀ ਵੱਸਦੇ ਨੇ, ਫਿਰ ਅਸੀਂ ਇਹ ਕਿਉਂ ਨਹੀਂ ਇਹ ਗੁਣਾਂ ਨੂੰ ਧਾਰਨ ਕਰਦੇ। ਗੁਰੂ ਮਹਾਰਾਜ ਦੇ ਸ਼ਬਦ ਦੁਆਰਾ ਜਿਹੜੇ ਇਸ ਸਰੀਰ ਰੂਪੀ ਗੁਫਾ ਦੀ ਵਿਚਾਰ ਕਰਦੇ ਭਾਵ ਆਪਣੇ ਅੰਦਰ ਝਾਤੀ ਮਾਰਦੇ ਅੰਦਰ ਦੀ ਖੋਜ ਕਰਦੇ ਹਨ। ਨਾਮ ਨਿਰੰਜਨ ਅੰਤਰ ਵਸੈ ਮੁਰਾਰੀ। ਉਹਨਾਂ ਨੂੰ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਫਿਰ ਸੋਝੀ ਆ ਜਾਂਦੀ ਹੈ। ਕੀ ਸੋਝੀ ਆਉਂਦੀ ਹੈ? ਵੀ ਜੋ ਮੋਹਰ ਆਦਿਕ ਦੈਂਤਾਂ ਨੂੰ ਮਾਰਨ ਵਾਲਾ ਜਾਂ ਜਿਹੜਾ ਅਗਿਆਨ ਆਦਿਕ ਦੈਂਤ ਨੂੰ ਅੰਦਰੋਂ ਖਤਮ ਕਰਨ ਵਾਲਾ ਹੈ ਪਰਮੇਸ਼ੁਰ, ਜੋ ਨਿਰੰਜਨ ਸ਼ੁੱਧ ਸਰੂਪ ਹੈ ਜਿਹਦੇ ਵਿੱਚ ਮਾਇਆ ਦੇ ਅਸਤ ਜੜ ਦੁੱਖ ਰੂਪ ਮਾਇਆ ਦੀ ਮੈਲ ਕਾਲਖ ਨਹੀਂ ਹੈ, ਕਹਿੰਦੇ ਵੀ ਉਸ ਵਾਹਿਗੁਰੂ ਦਾ ਨਾਮ ਅੰਦਰ ਹੀ ਵੱਸਦਾ ਹੈ। ਵਿਚਾਰ ਕਰਦਿਆਂ ਫਿਰ ਪਤਾ ਲੱਗ ਗਿਆ ਵੀ ਪਰਮੇਸ਼ੁਰ ਦਾ ਨਾਮ ਅੰਦਰ ਹੈ, ਜਾਂ ਨਾਮ ਨਿਰੰਜਨ ਵਾਹਿਗੁਰੂ ਦਾ ਜੋ ਨਿਰੰਜਨ ਸ਼ੁੱਧ ਨਿਰਮਲ ਨਾਮ ਹੈ ਅਤੇ ਜੋ ਮੁਰਾਰੀ ਪਰਮੇਸ਼ੁਰ ਹੈ ਉਹ ਕਹਿੰਦੇ ਅੰਦਰ ਹੀ ਵੱਸਦਾ ਹੈ। ਉਹ ਵਾਹਿਗੁਰੂ ਦੇ ਨਾਮ ਦਾ ਵੀ ਨਿਵਾਸ ਜੀਵ ਦੇ ਅੰਦਰ ਹੈ ਅਤੇ ਨਾਮੀ ਪਰਮੇਸ਼ੁਰ ਦਾ ਨਿਵਾਸ ਵੀ ਅੰਦਰ ਹੀ ਹੈ। ਜਾਂ ਜਿਸ ਵਾਹਿਗੁਰੂ ਦਾ ਨਾਮ ਸ਼ੁੱਧ ਹੈ ਉਹ ਵਾਹਿਗੁਰੂ ਸਭ ਜੀਵਾਂ ਦੇ ਸਰੀਰ ਰੂਪੀ ਗੁਫਾ ਦੇ ਵਿੱਚ ਵੱਸ ਰਿਹਾ ਏ। ਹਰ ਗੁਣ ਗਾਵੇ ਸ਼ਬਦ ਸੁਹਾਈ। ਜੋ ਹਰੀ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਨ ਸ਼ਬਦ ਦੀ ਕਮਾਈ ਕਰਕੇ ਗੁਣ ਗਾ ਕੇ ਉਹ ਸੁਹਾਏ ਸੋਭਨੀਕ ਹੋ ਗਏ ਨੇ। ਮੇਲ ਪ੍ਰੀਤਮ ਸੁਖ ਪਾਵਣਿਆ। ਪ੍ਰੀਤਮ ਪਿਆਰੇ ਨੂੰ ਪ੍ਰਿਯ ਆਤਮਾ ਨਾਲੋਂ ਵੀ ਜਿਹੜਾ ਜਿੰਦ ਜਾਣ ਨਾਲੋਂ ਵੀ ਜਿਹੜਾ ਚੰਗਾ ਲੱਗੇ ਉਹਨੂੰ ਪ੍ਰੀਤਮ ਕਹਿੰਦੇ ਨੇ। ਤੇ ਜੋ ਪ੍ਰੀਤਮ ਪਿਆਰਾ ਹੈ ਪਰਮੇਸ਼ੁਰ ਉਸ ਵਾਹਿਗੁਰੂ ਦੇ ਨਾਲ ਮਿਲ ਕਰਕੇ ਸੁਖ ਪਾਉਂਦੇ ਹਨ ਗੁਣਾਂ ਨੂੰ ਗਾਉਣ ਹਾਰੇ। ਜਾਮ ਜਾਗਤੀ ਦੂਜੇ ਪਾਈ ਕਰ ਲਾਈ। ਸਤਸੰਗਤ ਜੀ ਜਿਹੜੇ ਨਾਮ ਨੀ ਨਾ ਜਪਦੇ ਮਨਮੁਖ ਦੁਵੈਤ ਭਾਵ ਵਿੱਚ ਲੱਗੇ ਹੋਣ ਕਰਕੇ ਉਹਨਾਂ ਮਨਮੁਖਾਂ ਨੂੰ ਜਮ ਜਿਹੜਾ ਹੈ ਉਹ ਜਾਗਾਤੀ ਕੀ ਹੁੰਦਾ ਵੀ ਜਗਾਤ ਲਾਉਣਾ ਮਸੂਲ ਲਾਉਣਾ ਜਿਹਨੂੰ ਅੱਜ ਦੀ ਬੋਲੀ ਟੈਕਸ ਕਹਿ ਦਿੰਦੇ ਹੈ ਵੀ ਜਮ ਮਨਮੁਖਾਂ ਦੇ ਉੱਤੇ ਦੁਵੈਤ ਭਾਵ ਹੋਣ ਕਰਕੇ ਦੁਜੈਗੀ ਹੋਣ ਕਰਕੇ ਹੋਰ ਪਾਸੇ ਪ੍ਰੀਤ ਲੱਗੀ ਹੋਣ ਕਰਕੇ ਗੱਲ ਕੀ ਵੀ ਰੱਬ ਤੋਂ ਬੇਮੁੱਖ ਹੋਣ ਕਰਕੇ ਜਿਹੜਾ ਜਮ ਹੈ ਉਹ ਟੈਕਸ ਲਾਉਂਦਾ ਹੈ ਮਸੂਲ ਲਾਉਂਦਾ ਹੈ। ਜਿਵੇਂ ਕਈਆਂ ਨੇ ਕੋਈ ਨਾ ਕੋਈ ਕਰਮ ਕੀਤਾ ਵੀ ਹੁੰਦਾ ਹੈ ਚੰਗਾ ਪਰ ਮਹਾਰਾਜ ਕਹਿੰਦੇ ਨੇ ਵੀ ਕਰਮ ਧਰਮ ਪਾਖੰਡ ਜੋ ਦਿਸੈ ਤਿੰਨ ਜਮ ਜਾਗਾਤੀ ਲੂਟੈ। ਇਸੇ ਕਰਕੇ ਤਾਂ ਗੁਰਾਂ ਨੇ ਕਿਹਾ ਵੀ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਵੀ ਲਗਾਤਾਰ ਬੰਧਨਾਂ ਤੋਂ ਰਹਿਤ ਕਰਨ ਵਾਲਾ ਵਾਹਿਗੁਰੂ ਦਾ ਜਸ ਕਰਿਆ ਕਰੋ, ਉਹਦੇ ਨਾਲ ਛੁਟਕਾਰਾ ਹੋਣਾ। ਜੇ ਕੀਰਤਨ ਨਹੀਂ ਕਰੋਗੇ, ਕੀਰਤਨ ਤੋਂ ਭਾਵ ਵਾਹਿਗੁਰੂ ਦੀ ਵਡਿਆਈ ਜੇ ਨਹੀਂ ਕਰੋਗੇ, ਜੇ ਵਾਹਿਗੁਰੂ ਦੀਆਂ ਸਿਫਤਾਂ ਨਹੀਂ ਕਰੋਗੇ, ਫਿਰ ਜਿਹੜਾ ਜਮ ਹੈ ਉਹ ਜਗਾਤ ਲਾਊ, ਫਿਰ ਉਹ ਟੈਕਸ ਲਾਉਂਦਾ ਹੈ, ਭਾਵ ਕਿ ਜੀਵ ਨੂੰ ਦੁਖੀ ਕਰਦਾ ਖੱਜਲ ਖੁਆਰ ਕਰਦਾ ਜਿਹੜਾ ਵਾਹਿਗੁਰੂ ਤੋਂ ਬੇਮੁਖ ਹੈ। ਜਿਹੜੇ ਨਾਮ ਤੋਂ ਭੁੱਲੇ ਹੋਏ ਨੇ ਨਾਮ ਨਹੀਂ ਜਪਦੇ ਉਹਨਾਂ ਨੂੰ ਜਮ ਸਜ਼ਾ ਦਿੰਦਾ, ਫਿਰ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਕਹਿੰਦੇ ਵੀ ਉਹ ਸਜ਼ਾਵਾਂ ਲਾ ਕਰਕੇ ਕਈ ਤਰ੍ਹਾਂ ਦੇ ਦੁੱਖ ਦੇ ਕੇ ਦੁਖੀ ਕਰਦਾ ਹੈ ਨਾਮ ਹੀਣੇ ਪੁਰਖਾਂ ਨੂੰ। ਐਸਾ ਹਿਸਾਬੀ ਹੈ ਉਹ
ਵੀ ਇੰਨਾ ਹਿਸਾਬ ਕਿਤਾਬ ਦਾ ਮਾਹਰ ਹੈ ਵੀ ਥੋੜ੍ਹਾ ਜਿੰਨਾ ਵੀ ਕਿਸੇ ਦਾ ਕੋਈ ਕਰਮ ਕੀਤਾ ਬਖਸ਼ਦਾ ਨਹੀਂ। ਘੜੀ ਘੜੀ ਹੈ 24 ਮਿੰਟਾਂ ਦਾ ਸਮਾਂ, ਇੱਕ ਘੜੀ ਦਾ ਅਤੇ ਬਹੁਤ ਅੱਧੀ ਘੜੀ ਦਾ, ਇਹ ਸਭ ਸਮਿਆਂ ਦਾ ਲੇਖਾ ਹਿਸਾਬ ਕਿਤਾਬ ਜੀਵ ਦੇ ਕੋਲੋਂ ਲੈਂਦਾ ਵੀ ਦੱਸ ਇੰਨੀਆਂ ਘੜੀਆਂ 'ਚ ਤੂੰ ਕੀ ਕੀਤਾ, ਇੰਨੀਆਂ ਅੱਧੀਆਂ ਘੜੀਆਂ ਦੇ ਵਿੱਚ ਤੂੰ ਕੀਤਾ, ਸਭ ਤਰ੍ਹਾਂ ਦਾ ਘੜੀ ਕਰਕੇ ਅੱਧੀ ਘੜੀ ਕਰਕੇ ਹਰ ਸਮੇਂ ਦਾ ਪਲ ਪਲ ਦਾ ਲੇਖਾ ਹਿਸਾਬ ਕਿਤਾਬ ਜਮ ਲੈਂਦਾ ਏ। ਰਤੀ ਆਹ ਮਸਾ ਤੂਲ ਕਢਾਣਿਆ, ਫਿਰ ਕਹਿੰਦੇ ਵੀ ਜਮ ਜਿਹੜਾ ਹੈ ਨਾ ਉਹ ਕੀਤੇ ਹੋਏ ਕਰਮ ਜਿਹੜੇ ਨੇ ਜੀਵ ਦੇ ਉਹਨਾਂ ਦੀ ਇੰਨੀ ਬਰੀਕੀ ਦੇ ਨਾਲ ਪੂਣ ਛਾਣ ਕਰਦਾ ਹੈ ਵੀ ਰੱਤੀ ਜਿੰਨਾ ਮਾਸਾ ਜਿੰਨਾ ਵੀ ਤੋਲ ਕਢਾਵਣਿਆ, ਰੱਤੀ ਅਤੇ ਮਾਸਿਆਂ ਦਾ ਵੀ ਤੋਲ ਕਢਾਉਂਦਾ ਹੈ, ਭਾਵ ਥੋੜ੍ਹਾ ਥੋੜ੍ਹਾ ਜਿੰਨਾ ਵੀ ਕਿਸੇ ਨੇ ਬਿਲਕੁਲ ਥੋੜ੍ਹੀ ਜਿਹੀ ਗਲਤੀ ਕੀਤੀ, ਮਨ 'ਚ ਬਸ ਇੰਨਾ ਹੀ ਆਇਆ ਹੋਵੇ ਵੀ ਇਹਦਾ ਨੁਕਸਾਨ ਹੋ ਜਾਵੇ, ਤੋਂ ਵੱਧ ਵੀ ਕੁਝ ਨਾ ਆਇਆ ਹੋਵੇ ਉਹਨੂੰ ਵੀ ਨਹੀਂ ਬਖਸ਼ਦਾ, ਮਨ 'ਚ ਮਾੜਾ ਜਿਹਾ ਮੰਦਾ ਖਿਆਲ ਉੱਠਿਆ ਉਹਦਾ ਵੀ ਹਿਸਾਬ ਰੱਖਦਾ ਹੈ। ਕਹਿੰਦੇ ਵੀ ਤੋਲੇ ਤੋਲੇ ਦਾ ਹਿਸਾਬ ਲੈਂਦਾ ਹੈ, ਮਾਸੇ ਮਾਸੇ ਦਾ ਹਿਸਾਬ ਲੈਂਦਾ ਹੈ, ਰੱਤੀ ਰੱਤੀ ਦਾ ਹਿਸਾਬ ਲੈਂਦਾ। ਇਹ ਰੱਤੀਆਂ ਲਾਲ ਜਿਹੇ ਰੰਗ ਦੀਆਂ ਹੁੰਦੀਆਂ ਨੇ, ਇਹਨਾਂ ਦਾ ਵਜ਼ਨ ਇਵੇਂ ਕਰਦੇ ਹਨ ਵੀ ਕਹਿੰਦੇ 8 ਚੋਲਾਂ ਦੇ ਦਾਣੇ ਹੋਣ ਤਾਂ ਫਿਰ ਇੱਕ ਰੱਤੀ ਬਣਦੀ ਹੈ, ਅਤੇ 8 ਰੱਤੀਆਂ ਦਾ ਵਜ਼ਨ ਹੋਵੇ ਤਾਂ ਫਿਰ ਇੱਕ ਮਾਸਾ ਬਣਦਾ ਹੈ, 12 ਮਾਸੇ ਹੋਣ ਤਾਂ ਫਿਰ ਇੱਕ ਤੋਲਾ ਬਣਦਾ ਹੈ। ਇਹਨਾਂ ਥੋੜ੍ਹਾ ਥੋੜ੍ਹਾ ਕਰਕੇ ਵੀ ਜੋ ਅਸੀਂ ਕੁਕਰਮ ਕੀਤੇ ਹਨ ਉਹਨਾਂ ਨੂੰ ਵੀ ਕਹਿੰਦੇ ਵੀ ਕਢਾ ਲੈਂਦਾ, ਕਢਾਉਣਾ ਹੁੰਦਾ ਹੈ ਵੀ ਉਹ ਹਰ ਇੱਕ ਪਾਪ ਪੁੱਛਦਾ ਪਹਿਲਾਂ, ਹਾਂ ਆ ਕੀਤਾ, ਬੰਦਾ ਕਹਿੰਦਾ ਨਹੀਂ, ਇਹਦੇ ਮੁੱਕਰਨ ਦੀ ਆਦਤ ਹੈ ਨਾ ਸਾਨੂੰ, ਗਲਤੀ ਕਰਕੇ ਮੁੱਕਰ ਜਾਂਦੇ ਹਾਂ, ਉਹ ਫਿਰ ਸਾਹਮਣੇ ਕਰਕੇ ਵਿਖਾ ਦਿੰਦਾ ਕਹਿੰਦਾ ਆਹ ਵੇਖ ਆਹ ਤੂੰ ਹੀ ਹੈ ਨਾ ਇੱਥੇ ਬੈਠਾ, ਵੇਖ ਮਾੜਾ ਸੋਚ ਰਿਹਾ ਹੈ, ਆਹ ਮਾੜਾ ਕਰ ਰਿਹਾ ਹੈ, ਆਹ ਵੇ ਈਰਖਾ ਤੇਰੇ ਅੰਦਰ ਹੈ, ਇੱਥੇ ਮਾਇਆ ਦਾ ਲਾਲਚ ਹੈ, ਇੱਥੇ ਕਿਸੇ ਦਾ ਨੁਕਸਾਨ ਪਹੁੰਚਾਉਣ ਦਾ ਸੋਚ ਰਿਹਾ, ਇਵੇਂ ਤੋਲਾ ਤੋਲਾ ਕਰਕੇ ਮਾਸਾ ਮਾਸਾ ਕਰਕੇ ਰੱਤੀ ਰੱਤੀ ਕਰਕੇ ਵੀ ਸਾਰੇ ਹੀ ਕੁਕਰਮ ਕਢਾ ਲੈਂਦਾ, ਭਾਵ ਕਿ ਹਿਸਾਬ ਕਿਤਾਬ ਪੂਰਾ ਰੱਖਦਾ, ਥੋੜ੍ਹਾ ਜਿੰਨਾ ਗੁਨਾਹ ਵੀ ਮਾਫ਼ ਨਹੀਂ ਕਰਦਾ। ਅੜੈ ਫਿਰ ਜੀਤੇ ਨਾਹੀਂ, ਆ ਫਿਰ ਮਹਾਰਾਜ ਸਾਹਿਬ ਕਹਿੰਦੇ ਵੀ ਜਿਹੜੀ ਇਸਤਰੀ ਪੇਕੇ ਘਰ ਦੇ ਵਿੱਚ ਰਹਿੰਦੇ ਹਾਂ ਆਪਣੀ ਪਤੀ ਦੀ ਸੇਵਾ ਦੇ ਵਾਸਤੇ ਕੋਈ ਉੱਦਮ ਨਹੀਂ ਕਰਦੀ, ਜਿਹੜੀ ਕੋਈ ਆਪਣੇ ਪਤੀ ਦੀ ਸੇਵਾ ਦਾ ਚੇਤਾ ਹੀ ਨਹੀਂ ਰੱਖਦੀ ਹੈ, ਦੂਜੇ ਮੁੱਠੀ ਰੂਵੇ ਤਾਹੀ, ਪੁਰਖਾਂ ਦੇ ਪਿਆਰ ਵਿੱਚ ਲੱਗੀ ਹੋਈ ਲੁੱਟੀ ਗਈ ਵਕਾਰਾਂ ਕਰਕੇ ਫਿਰ ਧਾਹਾਂ ਮਾਰ ਕੇ ਰੋਂਦੀ ਹੈ ਵੀ ਹੁਣ ਮੈਨੂੰ ਰੱਖਦਾ ਕੋਈ ਨਹੀਂ, ਇਸੇ ਤਰ੍ਹਾਂ ਤ੍ਰੀ ਭਾਵ ਦਾ ਉਪਦੇਸ਼ ਹੈ, ਪੇਈੜਾ ਕੀ ਹੈ ਪੇਕਾ ਘਰ, ਪੇਕਾ ਘਰ ਹੈ ਸੰਸਾਰ, ਸੰਸਾਰ ਮਾਨੋ ਪੇਕਾ ਘਰ ਹੈ, ਇਹਦੇ ਵਿੱਚ ਰਹਿੰਦਿਆਂ ਹੋਇਆ ਜਿਹੜੀ ਜੀਵ ਇਸਤਰੀ ਭਾਵ ਜਿਹੜੇ ਜੀਵ ਸੰਸਾਰ 'ਚ ਰਹਿੰਦੇ ਹਾਂ, ਫਿਰ ਚੇਤੇ ਨਾਹੀਂ, ਫਿਰ ਪਤੀ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਨਹੀਂ ਕਰਦੇ, ਉਹਦਾ ਨਾਮ ਨਹੀਂ ਜਪਦੇ, ਸੇਵਾ ਨਹੀਂ ਕਰਦੇ, ਉਹਦੇ ਗੁਣ ਨਹੀਂ ਗਾਉਂਦੇ, ਜਿਹੜੇ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ ਸੰਸਾਰ ਵਿੱਚ, ਦੂਜੇ ਮੁੱਠੀ ਰੂਵੇ ਤਾਹੀ, ਦੂਜੇ ਦੂਜੇ ਕੀ ਹਨ ਕਾਮ ਵਿੱਚ ਲੱਗ ਕੇ, ਕ੍ਰੋਧ ਲੋਭ ਮੋਹ ਹੰਕਾਰ, ਦੇਵੀ ਦੇਵਤਿਆਂ ਦੀ ਉਪਾਸ਼ਨਾ, ਮੜੀਆਂ ਕਬਰਾਂ ਦੀ ਉਪਾਸ਼ਨਾ, ਇਹ ਦੂਜਾ ਭਾਵ ਹੈ ਵਾਹਿਗੁਰੂ ਤੋਂ ਬਗੈਰ ਜਿਹੜਾ ਹੋਰ ਪਾਸੇ ਲੱਗਣਾ, ਉੱਧਰ ਲੱਗੇ ਹੋਏ ਔਗਣਾਂ ਦੇ ਵਿੱਚ ਮੁੱਠੀ ਕੀ ਹੈ ਮੁੱਠੀ ਗਈ ਹੈ ਲੁੱਟੀ ਗਈ ਹੈ, ਉਹਦੇ ਅੰਦਰ ਸਤ ਸੰਤੋਖ ਦਇਆ ਧਰਮ ਗੁਣ ਉਹ ਸਾਰੇ ਹੀ ਕਾਮ ਆਦਿਕ ਨੇ ਲੁੱਟ ਲਏ ਨੇ, ਅਤੇ ਜਿਹੜੇ ਦਵੈਤ ਭਾਵ ਵਿੱਚ ਲੱਗੇ ਹੋਏ ਜੀਵ ਨੇ ਸ਼ੁਭ ਗੁਣਾਂ ਵੱਲੋਂ ਲੁੱਟੇ ਗਏ ਨੇ, ਫਿਰ ਰੋਵੈ ਤਾਹੀ ਤਾਹਾਂ ਮਾਰ ਕੇ ਰੋਂਦੇ ਹੈ, ਤਾਹਾਂ ਮਾਰ ਕੇ ਰੋਣ ਤੋਂ ਭਾਵ ਹੈ ਵੀ ਫਿਰ ਨਰਕਾਂ ਦਾ ਦੁੱਖ ਭੋਗਦੇ ਨੇ, ਫਿਰ ਜਮਾਂ ਦੀ ਮਾਰ ਸਹਾਰਦੇ ਨੇ, ਟੇਢੀਆਂ ਜੂਨਾਂ ਦੇ ਵਿੱਚ ਜਿਹੜਾ ਵਾਰ ਵਾਰ ਜਾਂਦੇ ਨੇ ਇਹੀ ਧਾਹਾਂ ਮਾਰਨੀਆਂ ਹਨ। ਹਰੀ ਕੋਲਿਓ ਕਰੂਪ ਕੋਲਖਣੇ, ਅਤੇ ਫਿਰ ਉਹ ਮਨਮੁਖ ਖਰੀ ਕੋਲਿਓ, ਇੱਕ ਹੁੰਦੀ ਹੈ ਸੁਆਲਿਓ, ਉਹਨੂੰ ਕਹਿੰਦੇ ਨੇ ਸਲਾਉਣੇ ਯੋਗ, ਉਹਦੇ ਉਲਟ ਸ਼ਬਦ ਹੋਇਆ ਕੋਲਿਓ, ਭਾਵ ਜਿਹੜੀ ਨਾ ਸਲਾਉਣੇ ਯੋਗ ਹੈ, ਜਿਹਦਾ ਬਿਲਕੁਲ ਹੀ ਕਹਿੰਦੇ ਵੀ ਜੀਵਨ ਖਰਾਬ ਹੈ, ਜੋ ਖਰੀ ਨਾਮ ਹੁੰਦਾ ਅਤਿਅੰਤ ਦਾ,
खरी नाम है भी बहुत ही चंगी तरह खरी कुआल्यो जिहड़ी मनमुख जीव इस्त्री बहुत ही ज्यादा कहिंदे भी कुभागण खोटे भागा वाली खोटे कर्म करन वाली है फिर करूप खोटे रूप वाली है जिहदा सरूप भैड़ा है। भैड़ा सरूप की है भी जिहड़े दिल की सफाई नहीं है दिल दे विच जिहदे मैल है विकारां दी दिल दे विच जिहदे ईरखा है ਇਹ ਕਰੂਪਣਾ ਹੈ ਅਤੇ ਕਹਿੰਦੇ ਵੀ ਦਿਲ ਦੀ ਸਫਾਈ ਨਾ ਹੋਣ ਰੂਪੀ ਜਿਹੜੀ ਉਹ ਕਰੂਪ ਕੋਝੇ ਰੂਪ ਵਾਲੀ ਹੈ ਦਿਲ ਸਾਫ਼ ਨਹੀਂ ਹੈ। ਫਿਰ ਕੁਲਖਣੀ ਕੁੱਲ ਖਣੀ ਦੋ ਸ਼ਬਦਾਂ ਦਾ ਮੇਲ ਹੈ ਜਿਹੜੀ ਆਪਣੀ ਕੁੱਲ ਨੂੰ ਖਾ ਜਾਵੇ ਆਪਣੇ ਖਾਨਦਾਨ ਦਾ ਹੀ ਕਹਿੰਦੇ ਵੀ ਨਾ ਮਿੱਟੀ 'ਚ ਮਿਲਾ ਦੇ ਉਹਨੂੰ ਕੁਲਖਣੀ ਕਹਿ ਦਿੰਦੇ ਹਨ ਅਤੇ ਸੁਲੱਖਣੀ ਉਹਨੂੰ ਕਹਿੰਦੇ ਨੇ ਵੀ ਜਿਹੜੀ ਆਪਣੇ ਖਾਨਦਾਨ ਦੀ ਵਡਿਆਈ ਕਰੇ ਉਹਨੂੰ ਕਹਿੰਦੇ ਵੀ ਉਹ ਸੁਲੱਖਣੀ ਹੈ। ਅਤੇ ਇੱਥੇ ਜੀਵ ਰੂਪ ਇਸਤਰੀ ਕੁਲਖਣੀ ਕਿਹਨੂੰ ਕਿਹਾ ਹੈ ਜਿਹੜੇ ਆਪਣੇ ਅੰਦਰੋਂ ਦੈਵੀ ਸੰਪਦਾ ਰੂਪੀ ਚੰਗੇ ਗੁਣਾਂ ਨੂੰ ਨਾਸ਼ ਕਰ ਲੈਂਦੀ ਭਾਵ ਉਹਨੇ ਆਪਣੀ ਕੁੱਲ ਦਾ ਨਾਸ਼ ਕਰ ਲਿਆ ਉਹ ਜਿਹੜੀ ਕੁਲੱਖਣੀ ਹੈ ਸੁਪਨੇ ਪੜਿਓ ਸੁਪਨੇ ਮਾਤਰ ਵਿੱਚ ਵੀ ਉਹਨਾਂ ਫਿਰ ਪਤੀ ਅਕਾਲ ਪੁਰਖ ਵਾਹਿਗੁਰੂ ਦੇ ਮਿਲਾਪ ਦਾ ਆਨੰਦ ਨਹੀਂ ਪਾਇਆ ਜਿਨ੍ਹਾਂ ਦੇ ਵਿੱਚ ਅਤਿਅੰਤ ਹੀ ਕਹਿੰਦੇ ਵੀ ਕਮੀਨ ਪੁਣਾ ਹੈ ਜਿਨ੍ਹਾਂ ਦੇ ਦਿਲ 'ਚ ਸਫਾਈ ਨਹੀਂ ਹੈ ਜਿਨ੍ਹਾਂ ਦੇ ਅੰਦਰੋਂ ਸ਼ੁਭ ਗੁਣ ਨਾਸ਼ ਨੇ ਉਹ ਸੁਪਨੇ ਵਿੱਚ ਵੀ ਵਾਹਿਗੁਰੂ ਦੇ ਮਿਲਾਪ ਦਾ ਆਨੰਦ ਨਹੀਂ ਮਾਣਦੇ। ਫਿਰ ਮਨ ਵਸਾਇਆ ਜੀਵ ਇਸਤਰੀਆਂ ਨੇ ਪੇਕੇ ਘਰ ਸੰਸਾਰ 'ਚ ਰਹਿੰਦਿਆਂ ਹੋਇਆਂ ਹਰੀ ਵਾਹਿਗੁਰੂ ਪਤੀ ਨੂੰ ਮਨ 'ਚ ਵਸਾ ਲਿਆ ਪਰਮੇਸ਼ੁਰ ਦਾ ਭੈ ਰੱਖਿਆ ਅਦਬ ਰੱਖਿਆ ਉਹਦੀ ਯਾਦ ਦਿਲ ਵਿੱਚ ਵਸਾ ਲਈ ਪੂਰਾ ਗੋਰ ਹਦੂਰ ਦਿਖਾਇਆ ਗੁਰੂ ਨੇ ਕਿਰਪਾ ਕਰਕੇ ਉਹ ਵਾਹਿਗੁਰੂ ਉਹਨਾਂ ਨੂੰ ਹਦੂਰ ਹੀ ਵਿਖਾ ਦਿੱਤਾ ਹਾਜ਼ਰ ਨਾਜ਼ਰ ਬਿਲਕੁਲ ਆਪਣੇ ਨਾਲ ਅੰਗ ਸੰਗ ਵਸਦਾ ਆਪਣੇ ਅੰਦਰ ਵਸਦਾ ਹੀ ਵਿਖਾ ਕੇ ਦਰਸ਼ਨ ਕਰਾ ਦਿੱਤੇ। ਕਾਮਣ ਪਿਰ ਰੱਖਿਆ ਕੰਠ ਲਾਈ ਤੇ ਜਿਸ ਕਾਮਣ ਚਾਹਵਾਨ ਜਗਿਆਸੂ ਜੀਵ ਇਸਤਰੀ ਨੇ ਫਿਰ ਪਤੀ ਨੂੰ ਆਪਣੇ ਕੰਠ ਨਾਲ ਲਾ ਕੇ ਰੱਖਿਆ ਭਾਵ ਹੈ ਕਿ ਹਰ ਸਮੇਂ ਜਿਹਨੇ ਪਰਮੇਸ਼ੁਰ ਦੇ ਨਾਮ ਨੂੰ ਸੰਭਾਲਿਆ ਹੈ ਚੇਤੇ ਕੀਤਾ ਹੈ ਸਗਦੀ ਪਿਰ ਰਾਵੈ ਸੀਜ ਸੁਹਾਵਣਿਆ ਜਾਂ ਕਾਮਣ ਪਿਰ ਰੱਖਿਆ ਕੰਠ ਲਾਏ ਪੂਰਨ ਗੁਰਾਂ ਨੇ ਜਿਸ ਨੂੰ ਵਾਹਿਗੁਰੂ ਹਾਜ਼ਰ ਨਾਜ਼ਰ ਵਿਖਾ ਦਿੱਤਾ ਉਸ ਚਾਹਵਾਨ ਜਗਿਆਸੂ ਇਸਤਰੀ ਭਾਵ ਉਸ ਮਨੁੱਖ ਦੇ ਤਾਈਂ ਪਤੀ ਪਰਮੇਸ਼ੁਰ ਆਪਣੇ ਕੰਠ ਨਾਲ ਭਾਵ ਕੇ ਆਪਣੇ ਵਿੱਚ ਅਭੇਦ ਨਿਸ਼ਚੇ ਰੂਪੀ ਕੰਠ ਨਾਲ ਲਾ ਕੇ ਰੱਖਦਾ ਆਪਣੇ ਵਿੱਚ ਇੱਕ ਮਿਕ ਕਰ ਲੈਂਦਾ ਹੈ ਸਬਦੀ ਪਿਰ ਰਾਵੈ ਸੀਜ ਸੁਹਾਵਣਿਆ ਆਪਣੇ ਨਾਲ ਅਭੇਦ ਕਿਹਨੂੰ ਕਰਦਾ ਕਿਹਨੂੰ ਮਿਲਦਾ ਵਾਹਿਗੁਰੂ ਆਪਣੇ ਨਾਲ ਕਹਿੰਦੇ ਜਿਹੜੇ ਸ਼ਬਦ ਏ ਗੁਰੂ ਦੇ ਸ਼ਬਦ ਦੁਆਰਾ ਪਿਰ ਰਾਵੈ ਪਿਰ ਪਤੀ ਪਰਮੇਸ਼ੁਰ ਦੇ ਗੁਣਾਂ ਨੂੰ ਰਾਵੈ ਉਚਾਰਦੇ ਨੇ ਜੋ ਜਗਿਆਸੂ ਜੀਵ ਇਸਤਰੀ ਵਾਹਿਗੁਰੂ ਦੇ ਗੁਣ ਗਾਉਂਦੀ ਹੈ ਪਰਮੇਸ਼ੁਰ ਦੀਆਂ ਸਿਫਤਾਂ ਕਰਦੀ ਰਹਿੰਦੀ ਹੈ ਉਹਨੂੰ ਵਾਹਿਗੁਰੂ ਆਪਣੇ ਨਾਲ ਮੇਲ ਕੇ ਰੱਖਦਾ ਕਿਉਂਕਿ ਸੇਜ ਸੁਹਾਵਣਿਆ ਉਹਦੀ ਜਿਹੜੀ ਅੰਤਹਕਰਨ ਰੂਪੀ ਸੇਜਾ ਹੈ ਉਹ ਸ਼ਰਧਾ ਰੂਪੀ ਵਸਾਈ ਦੇ ਸਹਿਤ ਬੜੀ ਸੋਭਨੀਕ ਹੋ ਰਹੀ ਹੈ ਜਿਵੇਂ ਪ੍ਰਥੱਖ ਵਿਛਾਈ ਕਰਦੇ ਹਾਂ ਨਾ ਜਿੰਨੀ ਉਹਦੇ ਉੱਤੇ ਸੋਹਣੀ ਵਿਛਾਈ ਹੋਵੇ ਉਨਾ ਹੀ ਸਾਰਿਆਂ ਦੇ ਮਨ ਨੂੰ ਭਾਉਂਦੀ ਹੈ ਇਸੇ ਤਰ੍ਹਾਂ ਹੀ ਜਿੰਨੀ ਅੰਦਰ ਸ਼ਰਧਾ ਹੋਵੇ ਉਨੀ ਰੱਬ ਨੂੰ ਚੰਗੀ ਲੱਗਦੀ ਹੈ ਜਿਹੜੀ ਸ਼ਰਧਾ ਹੋਣੀ ਹੈ ਮਾਨੋ ਵੀ ਆਪਣੇ ਅੰਦਰ ਸੋਹਣੀ ਸੇਜ ਦੀ ਵਿਛਾਈ ਕਰਨੀ ਹੈ ਅਤੇ ਜਿਹੜਾ ਭਰੋਸਾ ਰੱਖਣਾ ਹੈ ਸ਼ਰਧਾ ਦੇ ਸਹਿਤ ਇੱਥੇ ਫਿਰ ਵਾਹਿਗੁਰੂ ਦਾ ਆਪ ਨਿਵਾਸ ਹੁੰਦਾ ਹੈ ਜਿਨ੍ਹਾਂ ਦੇ ਅੰਦਰ ਰੱਬ ਦਾ ਨਿਵਾਸ ਹੈ ਉਹਨਾਂ ਦੀ ਹਿਰਦੇ ਰੂਪੀ ਸੇਜਾ ਸ਼ੋਭਨੀਕ ਹੋ ਰਹੀ ਹੈ ਆਪੀ ਦੀਵੈ ਸਦ ਬੁਲਾਈ ਗੁਰੂ ਅਮਰਦਾਸ ਸਾਹਿਬ ਕਹਿੰਦੇ ਵੀ ਜਿਨ੍ਹਾਂ ਦੇ ਨਿਸ਼ਕਾਮ ਕਰਮ ਵਾਹਿਗੁਰੂ ਵੇਖ ਲੈਂਦਾ ਹੈ ਵੀ ਇਹ ਨਿਸ਼ਕਾਮੀ ਹਨ ਉਹਨਾਂ ਨੂੰ ਆਪੇ ਦੇਵੈ ਸਦ ਬੁਲਾਏ ਉਹਨਾਂ ਨੂੰ ਗੁਰਾਂ ਦੀ ਸੰਗਤ ਵਿੱਚ ਸੱਦ ਕੇ ਨਾ ਸੱਦਾ ਭੇਜ ਕੇ ਬੁਲਾਏ ਬੁਲਾ ਲੈਂਦੇ ਨੇ ਅਤੇ ਆਪ ਹੀ ਨਾਮ ਗਿਆਨ ਦੀਆਂ ਦਾਤਾਂ ਦੇ ਦਿੰਦੇ ਹਨ ਜਾਂ ਸੱਦ ਨਾਮ ਹੈ ਤਤਕਾਲ ਦਾ ਉਹਨਾਂ ਨੂੰ ਬੁਲਾ ਕੇ ਅਤੇ ਸ਼ੀਘਰ ਹੀ ਗੁਰਾਂ ਦੇ ਦੁਆਰਾ ਨਾਮ ਅਤੇ ਗਿਆਨ ਬਖਸ਼ ਦਿੰਦੇ ਹਨ ਆਪਣਾ ਨਾਮ ਮਨ ਵਸਾਈ ਉਹਨਾਂ ਦੇ ਹਿਰਦੇ ਦੇ ਵਿੱਚ ਆਪਣਾ ਨਾਮ ਗੁਰਾਂ ਦੇ ਰਾਹੀਂ ਆਪ ਹੀ ਵਾਹਿਗੁਰੂ ਮਨ ਦੇ ਵਿੱਚ ਵਸਾ ਦਿੰਦਾ ਹੈ ਨਾਨਕ ਨਾਮ ਮਿਲੈ ਵਡਿਆਈ ਧੰਨ ਗੁਰੂ ਅਮਰਦਾਸ ਸਾਹਿਬ ਕਹਿੰਦੇ ਪਰਮੇਸ਼ੁਰ ਦਾ ਨਾਮ ਜਪ ਕੇ ਹੀ ਵਡਿਆਈ ਮਿਲਦੀ ਹੈ।
ਨਾਮ ਨੂੰ ਜਪਣ ਕਰਕੇ ਹੀ ਲੋਕ ਪ੍ਰਲੋਕ ਵਿੱਚ ਸ਼ੋਭਾ ਹੁੰਦੀ ਹੈ। ਨਾਨ ਦਿਨ ਸਦਾ ਗੁਣ ਗਾਵਣ, ਜਿਹੜੇ ਸਦਾ ਹੀ ਰਾਤ ਦਿਨ ਲਗਾਤਾਰ ਵਾਹਿਗੁਰੂ ਦੇ ਗੁਣਾਂ ਨੂੰ ਗਾਵਣਿਆ ਗਾਉਂਦੇ ਹਨ, ਭਾਵ ਉਹੀ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਨੇ, ਨਾਮ ਜਪਦੇ ਨੇ, ਜਿਹਨਾਂ ਨੂੰ ਸਤਿਗੁਰੂ ਜੀ ਆਪ ਸੰਗਤ ਵਿੱਚ ਸੱਦ ਕੇ ਬੁਲਾਉਂਦੇ ਨੇ। ਆਪਾਂ ਆ ਕੇ ਬੈਠੇ ਆ ਨਾ ਮਹਾਰਾਜ ਦੇ ਹਜ਼ੂਰ, ਕੋਈ ਸੇਵਾ ਕਰ ਰਿਹਾ, ਮੰਨ ਲਓ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਤਿਗੁਰਾਂ ਨੇ ਸਾਨੂੰ ਆਪ ਹੀ ਸੱਦ ਕੇ, ਸੱਦਾ ਭੇਜ ਕੇ, ਬੁਲਾ ਕੇ ਸੰਗਤ ਵਿੱਚ ਬਿਠਾਇਆ, ਅਤੇ ਮਹਾਰਾਜ ਕਹਿ ਰਹੇ ਨੇ ਵਾਹਿਗੁਰੂ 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 ਬਖਸ਼ਿਸ਼ ਹੁੰਦੀ ਹੈ। ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਅਨੇਕ ਭੁੱਲਾਂ ਗਲਤੀਆਂ ਹੋਈਆਂ, ਗੁਰੂ ਸਾਹਿਬ ਦੇ ਸਤਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਆਪ ਸੰਗਤਾਂ ਦੀ ਸੇਵਾ ਵਿਖੇ ਬੇਨਤੀ ਹੈ ਵੀ ਗੁਰੂ ਘਰ ਦੇ ਬਣ ਰਹੇ ਨਵੇਂ ਜੋੜਾ ਘਰ ਦੇ ਅੱਜ ਲੈਂਟਰ ਪੈਣੇ ਹਨ। ਬਾਬਾ ਤਾਰਾ ਸਿੰਘ ਜੀ, ਸਿਹਾਲੀ ਸਾਹਿਬ ਕਾਰ ਸੇਵਾ ਸੰਪਰਦਾ ਵਾਏ ਵਾਲੇ ਮਹਾਂਪੁਰਖਾਂ ਤੋਂ ਵਰਸ ਆਏ ਹੋਏ ਬਾਬਾ ਘੋਲਾ ਸਿੰਘ ਜੀ, ਗੁਰਨਾਮ ਸਿੰਘ ਜੀ ਮਹਾਂਪੁਰਖ, ਉਹਨਾਂ ਮਹਾਂਪੁਰਖਾਂ ਦੇ ਵੱਲੋਂ ਇਹ ਸੇਵਾ ਹੋ ਰਹੀ ਹੈ। ਬਾਬਾ ਗੁਰਨਾਮ ਸਿੰਘ ਜੀ ਆਪ ਪਹੁੰਚੇ ਨੇ ਸੰਗਤਾਂ ਦੇ ਦਰਸ਼ਨ ਕਰਨ, ਉਹਨਾਂ ਵੱਲੋਂ ਬੇਨਤੀ ਹੈ ਵੀ ਵੱਧ ਚੜ੍ਹ ਕੇ ਜੋ ਵੀ ਮਾਈ ਭਾਈ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਸਕਦਾ ਹੈ, ਲੈਂਟਰ ਦੇ ਵਿੱਚ 9 ਵਜੇ ਦੇ ਸਮੇਂ ਦੇ ਨਾਲ ਇੱਥੋਂ ਕੁਝ ਸਮੇਂ ਬਾਅਦ ਹੀ ਲੈਂਟਰ ਪੈਣਾ ਆਰੰਭ ਹੋ ਜਾਏਗਾ, ਅਤੇ ਆਪ ਜੋ ਵੀ ਤਨ ਮਨ ਧਨ ਕਰਕੇ ਹਾਜ਼ਰੀ ਭਰ ਕੇ ਸੇਵਾ ਕਰ ਸਕਦੇ ਹੈ। ਮਹਾਂਪੁਰਖਾਂ ਵੱਲੋਂ ਬੇਨਤੀ ਹੈ ਵੀ ਵੱਧ ਚੜ੍ਹ ਕੇ ਸੇਵਾਵਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ। ਆਪੀ ਦੀਵੈ ਸਦ ਬੁਲਾਈ, ਆਪਣਾ ਨਾਮ ਮਨ ਵਸਾਈ, ਨਾਨਕ ਨਾਮ ਮਿਲੈ ਵਡਿਆਈ, ਆਨ ਦਿਨ ਸਦਾ ਗੁਣ ਗਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।